ਯਿਸੂ ਦਾ ਹੈ ਨਾਮ ਤੇਰਾ ਦਾਤੀ ਹਰ ਰੋਗ ਦੀ ਦਵਾਈ ਹੈ। ਜਿਸ ਤੋਂ ਵੱਡੀ ਔਸ਼ਧੀ ਕੁਛ ਨਹੀਂ ਹੈ। ਕਹੋ ਪ੍ਰੇਮ ਸੇ ਜੈ ਮਾਤਾ ਦੀ। ਆਪ ਬਹੁਤ ਹੀ ਪਿਆਰ ਨਾਲ ਕਹੋ ਜੈ ਮਾਤਾ ਦੀ। ਮਾਂ ਦਾ ਨਾਮ ਲਵੋ। ਮਾਂ ਦੇ ਨਰਾਤਿਆਂ ਦੀ ਚਾਲ ਆਈ ਹੈ। ਬੜੇ ਭਾਗਾਂ ਵਾਲਿਓ ਮਹਾਰਾਣੀ ਦੇ ਦਰਬਾਰ ਚ ਬੈਠ ਕੇ ਆਓ। ਮਾਤਾ ਦੇ ਚਰਨ ਚ ਬੈਠ ਕੇ ਮਾਂ ਦਾ ਨਾਮ ਪਵਿੱਤਰ ਹੁੰਦਾ। ਲੇਕਿਨ ਜੋਤਿਸ਼ ਦੇ ਵਿੱਚ ਸ਼ਤਰੂ ਗ੍ਰਹਿ ਮੰਨੇ ਜਾਂਦੇ। ਇਹ ਛਾਇਆ ਦੇ ਪੁੱਤਰ ਨੇ ਛਣੀ ਦੇਵ, ਉਹ ਸੰਗਿਆ ਦੇ ਪੁੱਤਰ ਯਮਰਾਜ। ਦੋ ਪਤਨੀਆਂ ਹਨ ਸੂਰਿਆ ਨਾਰਾਇਣ ਜੀ ਦੀਆਂ। ਕਹੋ ਜੈ ਮਾਤਾ ਦੀ। ਜੋਤੀ ਵੱਲੋਂ ਜੈ ਮਾਤਾ ਦੀ। ਪ੍ਰੇਮ ਸੇ ਵੱਲੋਂ ਜੈ ਮਾਤਾ ਦੀ। ਪਰਸਪਰ ਟਕਰਾਉ ਵਾਲੇ ਗ੍ਰਹਿ ਨੇ, ਲੇਕਿਨ ਕੋਈ ਗੱਲ ਨੀ। ਸੰਸਾਰ ਤੁਹਾਨੂੰ ਪਤਾ ਕਿਸ ਤਰ੍ਹਾਂ ਚੱਲਣ ਰਿਹਾ। ਸਾਰਾ ਮਹਾਰਾਣੀ ਦੇ ਸ਼ਰਨਾਗਤੀ ਚ ਬੈਠੋ, ਇਹਦੀ ਠੰਡੀ ਛਾਂ ਮਿਲਦੀ ਰਹੇਗੀ ਤੇ ਵੇਲਾ ਪਾਰ ਹੁੰਦਾ ਰਹੇਗਾ। ਆਓ ਮਿਲ ਕੇ ਭਗਵਤ ਦੇ ਚੰਦਨ ਚ ਸਭ ਕੁਛ ਉਸਤਾਦ ਜੀ ਦੀ ਸਰਵ ਪ੍ਰਥਮ ਰਚਨਾ ਮਾਤਾ ਦੇ ਸੱਚੇ ਚ ਸੁਣਾਈਏ। ਮਾਂ ਭਗਵਤ ਦੀ ਕਲਿਆਣ ਕਰੇ। ਔਰ ਬੜੇ ਹੀ ਪਿਆਰੇ ਰੋਲ ਮਿਲ ਕੇ ਮਾਂ ਨੂੰ ਸਲਾਮ ਕਰਦੇ ਜਾਇਆ ਹੋਤੀ ਹਿਫਾਜ਼ਤ।
Thank you.
Thank you.
हाथ खड़ा करके ताली बजा के नीचे कहना है महारानी ने पुकारो चित सुधी एक है पहले मैं तेरी हाथ में बड़े प्रेम में तुझको Thank you.
संसार का समुद्र है किनारा मरना ही नहीं पिया किसे जाके टिकना है गाय कोई पता नहीं कोई कुछ जा रहे सृष्टि की रचना है बाप आप भी शरणागति में बैठे हैं आपको बिना किसने जाया मेरे दरबार की हाजिरी रिलीज बैठ के की कर रहे हैं आपका चरण स्वागत है पहले नाते की हाजिरी है Thank you.
तस्वीर